नमस्कार, मैं हूं नेहा सिंह। आप देख रहे हैं बीपीटीवी। पिछले दिनों हिंदू नेताओं की हत्याओं के मामले में पकड़े गए आरोपियों में से तलजीत सिंह जिमी की निशानदेही पर मोगा पुलिस ने जम्मू कश्मीर से जगजीत सिंह को गिरफ्तार कर लिया था और आज उसे बाघापुराना पुलिस ने अदालत में पेश किया, जहां अदालत ने उसे 8 तारीख तक न्यायिक हिरासत में भेज दिया है। वहीं पिछले दिनों पकड़े गए आरोपी जिमी ने पुलिस को बताया कि उसने जगजीत सिंह को जम्मू में पैसे उसके खाते में भेजे हैं, जिसको लेकर पुलिस उसे जम्मू से गिरफ्तार किया था। ਜੁਡੀਸ਼ਲ ਦੇ ਵਿੱਚ ਭੇਜ ਦਿੱਤਾ ਗਿਆ ਹੈਗਾ 8 ਤਰੀਕ ਵਾਸਤੇ। ਅਤੇ ਇਹਨਾਂ ਨੇ ਇੱਕ ਨਵੀਂ ਗੱਲ ਸ਼ੋਅ ਆਫ ਕੀਤੀ ਹੈਗੀ ਕਿ ਜਿਹੜਾ ਇਹਦੇ ਨਾਲ ਤਰਲੋਕ ਸਿੰਘ ਗਿਆ ਸੀਗਾ, ਜਿਹੜਾ ਕਿ ਪੇਮੈਂਟ ਕਢਾ ਕੇ ਲੈ ਕੇ ਆਇਆ ਹੈਗਾ। ਸੈਡ ਤਰਲੋਕ ਸਿੰਘ ਜਿਹੜਾ ਜਦੋਂ ਪਹਿਲਾਂ ਰਿਮਾਂਡ ਲਿੱਤਾ ਹੈਗਾ, ਇਹ ਕਦੇ ਵੀ ਸਟੋਰੀ ਨਹੀਂ ਆਈ ਹੈਗੀ ਕਿ ਇਹ ਵੀ ਉਹਦੇ ਨਾਲ ਇਨਵੋਲਵ ਸੀਗਾ। ਇਹ ਕਦੇ ਸਟੋਰੀ ਵੀ ਨਹੀਂ ਆਈ ਹੈਗੀ। 2016 ਦਾ ਪਰਚਾ ਹੈਗਾ, ਉਸ ਤੋਂ ਬਾਅਦ ਜਿਹੜਾ ਹੈਗਾ ਇਹ ਤਰਲੋਕ ਸਿੰਘ ਪੁਲਿਸ ਨੂੰ ਮਿਲਦਾ ਰਿਹਾ ਹੈਗਾ, ਰਿਮਾਂਡ ਲਿੱਤਾ ਗਿਆ ਹੈਗਾ। ਤਰਲੋਕ ਸਿੰਘ ਦੀ ਕਦੇ ਪੁੱਛਗਿੱਛ ਦੇ ਵਿੱਚ ਨਹੀਂ ਆਇਆ ਹੈਗਾ ਕਿ ਮੇਰੇ ਨਾਲ ਜਿਹੜਾ ਹੈਗਾ ਜਗਜੀਤ ਸਿੰਘ ਕਦੇ ਇਨਵੋਲਵ ਸੀਗਾ ਜਾਂ ਉਹਨੇ ਪੈਸੇ ਮਿਸਯੂਜ਼ ਕੀਤੇ ਹੈਗੇ। ਇਹ ਨਵੀਂ ਸਟੋਰੀ ਜਿਹੜੀ ਹੈਗੀ ਹੈ ਅੱਜ ਪੁਲਿਸ ਲੈ ਕੇ ਆਈ ਹੈਗੀ ਸਾਹਮਣੇ। ਇਸ ਤੋਂ ਪਹਿਲਾਂ ਵੀ ਜਦੋਂ ਜਿਮੀ ਨੂੰ ਪੇਸ਼ ਕੀਤਾ ਗਿਆ ਹੈਗਾ 3 ਵੱਖ ਵੱਖ ਡੇਟਸ ਦੇ ਉੱਤੇ, 1 ਤਰੀਕ ਨੂੰ, 6 ਨੂੰ, 13 ਨੂੰ, ਇਹ ਕਦੇ ਵੀ ਉਹ ਨਾ ਜਿਮੀ ਨੇ ਕੋਰਟ ਦੇ ਸਾਹਮਣੇ ਨਹੀਂ ਰੱਖਿਆ ਹੈਗਾ, ਨਾ ਹੀ ਜਿਹੜਾ ਰਿਮਾਂਡ ਦੇ ਵਿੱਚ ਪੁਲਿਸ ਕਦੇ ਲੈ ਕੇ ਆਈ ਹੈਗੀ ਹੈ ਕਿ ਜਗਜੀਤ ਸਿੰਘ ਇਸ ਕੇਸ ਦੇ ਵਿੱਚ ਇਨਵੋਲਵ ਸੀਗਾ। ਹੁਣ ਜਿਹੜਾ ਤਰਲੋਕ ਦਾ ਨਾਮ ਸਾਹਮਣੇ ਆਇਆ, ਕਿੱਥੋਂ ਦਾ ਰਹਿਣ ਵਾਲਾ? ਕੀ ਇਹ ਜੇਐਂਡਕੇ ਦਾ ਜੀ? ਇਹ ਪਹਿਲਾਂ ਇਸ ਕੇਸ ਦੇ ਵਿੱਚ ਬੇਲ ਆਊਟ ਹੈਗਾ। ਇਹਨੂੰ ਫਸਟਲੀ 51 ਨੰਬਰ FIR ਬਾਜੇਖਾਨੇ ਦੇ ਵਿੱਚ ਇਨਵੋਲਵ ਕੀਤਾ ਸੀਗਾ, ਜਿੱਥੇ ਵੀ ਇਹਦੇ 'ਤੇ ਇਹ ਐਲੀਗੇਸ਼ਨ ਲੱਗੇ ਸੀਗੇ ਕਿ ਇਹ ਲਿਬਰੇਸ਼ਨ ਫੋਰਸ ਦਾ ਮੈਂਬਰ ਹੈਗਾ। ਬਟ ਪੁਲਿਸ ਨੇ ਆਪ ਹੀ ਉੱਥੇ ਇਹਨੂੰ ਰਿਲੀਜ਼ ਫਰੋਮ ਕਸਟਡੀ ਕਰਾਇਆ ਹੈਗਾ, ਜਿਹਦੇ ਵਿੱਚ ਉਹਦੇ ਵਿੱਚ ਇਹ ਗੱਲ ਗਈ ਕਹੀ ਸੀਗੀ ਕਿ ਇਹਦੇ ਕੋਲ ਕੋਈ ਐਵੀਡੈਂਸ ਨਹੀਂ ਹੈਗਾ ਪੁਲਿਸ ਕੋਲੇ। ਸਰ 8-12 ਤੱਕ ਜੁਡੀਸ਼ਲ ਰਿਮਾਂਡ ਦੇ ਦਿਓ। ਤੁਸੀਂ ਜਗਜੀਤ ਜੀ ਨਾਲ ਕੋਈ ਗੱਲ ਕੀਤੀ ਤਾਂ ਉਹਨਾਂ ਦੇ ਅਕਾਊਂਟਸ ਬਾਰੇ ਵੀ ਵਾਕਿਆ ਵੀ ਉਹਦੇ 'ਚ ਕੋਈ ਟ੍ਰਾਂਜੈਕਸ਼ਨ ਹੋਈ ਹੈ? ਸਰ ਟ੍ਰਾਂਜੈਕਸ਼ਨ ਜਿਹੜੀ ਹੈਗੀ ਉਹ ਇੱਕ ਟ੍ਰਾਂਜੈਕਸ਼ਨ ਹੈ ਇਕੱਲੀ, ਇਸ ਤੋਂ ਇਲਾਵਾ ਹੋਰ ਕੋਈ ਟ੍ਰਾਂਜੈਕਸ਼ਨ ਨਹੀਂ ਹੈਗੀ। ਕਿੰਨੇ ਅਮਾਊਂਟ ਦੀ ਹੈਗੀ? ਸਰ ਉਹ 89,000 ਦੀ ਹੈ।